एक 20-22 साल का बच्चा प्रशासन की नलैकता की वजह तो मरिया। तो अज तीन भैणों का भरा ते माँ का पुत इस संसार तो चलिया गया। नशे की लत चिट्टे की लगी सी, मापिया तो पैसे मंगे, मापिया को नहीं दिते गए, गरीब परिवार है जी, गुस्से में आके जां कह लो कि नशे की जिहड़ी उहनूं चिणक लगी सी उहदी वजह तो उन्हें अंदर वड़ के छत नाल परना पा के ते फाह लैके अपनी जान दे दी। सानू सब तो वड्डी मार जिहड़ी पै रही है ना वह बिट की पै रही है, एक ग्राम की, दो ग्राम की। पुलिस सानू कहती है भी 10 ग्राम हो, 15 ग्राम हो परचा देवे। मेरिया 3 भैणां सी, एक कला कला मुंडा सी, रोकिया सारे ने रोकिया जी, पर यह जिहड़ा नशा बंदे नू जिद्दी बना दिंदा चिट्टे दा समैक दा। जे कि ना कि कोई गल करते हैं पुलिस को, एस डी एम साहब को, डीसी साहब को, मजाक बन गया जी, मजाक करते हैं जी। वो समान कितना सी, एक ग्राम नाल की बनता, 10 ग्राम होना चाहिए। मैनू सुखपाल ने कहा बाहर चिट्टा विक रहा, मैं पुलिस नूं अंदर कहा मां जी बाहर चिट्टा विक रहा, आज फड़ीए, कहिंदा अज तां टाइम नहीं। गुलाब सिंह जी लगभग 20-22 साल का सी जी। सानू सब तो वड्डी मार जिहड़ी पै रही है ना वह बिट की पै रही है, 1 ग्राम की, 2 ग्राम की। पुलिस सानू कहती है भी 10 ग्राम होवे, 15 ग्राम होवे तां परचा देवांगे। असी सवेरे भी शमशान घाट खड़ के एक वीडियो बनाई है, वीडियो वायरल हो जानी है। असी उत्थे भी लो पंजाब पुलिस के खिलाफ खुल के बोले हाँ, तो वह साडा फर्ज भी है। इत्थे हो की रहा जी, जदों वह बिट हुंदी है एक छोटी जी, वह ना मात्र जी गल है, वह कहिंदे उस ते परचा नहीं हुंदा जी, उस ते परचा बनता नहीं। 10-20 ग्राम होवे, तुसी मौके ते बंदा फड़ाओ, तो समान लैंदा फड़ाओ, तो यह दसो जी मतलब किधर नूं गल जा रही है भी एक 20-22 साल का बच्चा प्रशासन की नलैकता की वजह तो मरिया, सरकार की नलैकता तो वजह तो मरिया। कारण की है जे चंगे मतलब प्रबंध किए हो, कैंप के चंगे प्रबंध किए हो, पिंडां दे विच पिंड के जिहड़े आगू लोग ने, मोहतबर पुरश ने, उन्होंने फुल पावर दित्तियां होण। इत्थे पावर चीज़ की तो नाम ही गल ही खत्म होगी जी, कोई रह ही नहीं गया जी। जे कि ना कि कोई गल करते हैं पुलिस को, एस डी एम साहब को, डीसी साहब को, मजाक बन गया जी, मजाक करते ने जी। वो समान कितना सी, 1 ग्राम, 1 ग्राम नाल की बनता, 10 ग्राम होना चाहिए। दसो 10 ग्राम समान लैना सौखा पिया जी, 10 ग्राम किन्ने पैसे दिंदा? ये तो जी 500-700 की दिहाड़ी की कितों अट बट करके अगला जगाड़ ला के ला लैंदा जी। ते अज 3 भैणां दा भरा ते मां दा पुत इस संसार तो चलिया गया। ते गया, मैं ये कहना मेरे पिंड दे विच इत्थे 4000 वोट इस पिंड दी, 90% दे एस सी लोग ने, इत्थे 5-7 बंदे ने जिन्हां ने पूरा गंद पा रख्या। असी कोई स्टैप आ पिछे जी मुकाबला होया जी उहदा जी, सगों कहण जी ये जी इहदा जी हवा करदे ने जी, उहदे च हवा वाली कीड़ी गल है जी। सुखपाल, दलेर सिंह, साहब सिंह, 3 बंदिया ने मुकाबला करे जी। सुखपाल के पैर से सट भी लगी है, 3 बंदिया फड़ाया, परचा कराया, जेल भेजा, अज उन्हें जमानत करा लग रहे। क्यों जमानत करा रहे ने? वो आके फिर चिट्टा बेचणगे पिंड च, की करे जी? ਇਹ ਲੱਗਦਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਰਾਜਨੀਤੀ ਦੀ ਭੇਟ ਵੀ ਚੜ ਗਿਆ ਵੀ ਰਾਜਨੀਤਿਕ ਦਬਾਅ ਦਖਲ ਅੰਦਾਜ਼ੀ ਹੈਗੀ ਹੈ ਇਹਦੇ ਵਿੱਚ। ਰਾਜਨੀਤੀ ਤਾਂ ਜੀ ਆਮ ਹੀ ਹੋ ਗਈ ਜੀ, ਪਹਿਲਾਂ ਅਕਾਲੀ ਸਰਕਾਰ, ਫਿਰ ਕਾਂਗਰਸ, ਆਮ ਆਦਮੀ ਪਾਰਟੀ, ਪੋਲੀਟੀਕਲ ਤਾਂ ਗੱਲ ਇਹ ਨਹੀਂ ਜਾਂਦੀ ਜੀ, ਇਹ ਚੀਜ਼ ਖਤਮ ਨਹੀਂ ਹੁੰਦੀ। ਸਰਕਾਰ ਨੇ ਦਾਅਵਾ ਕੀਤਾ, ਪਹਿਲਾਂ ਕੈਪਟਨ ਨੇ ਵੀ ਦਾਅਵਾ ਕੀਤਾ ਸੀ ਮੈਂ ਨਸ਼ਾ ਖਤਮ ਕਰ ਦੂੰਗਾ, ਹੁਣ ਆਮ ਆਦਮੀ ਪਾਰਟੀ ਵੀ ਕਹ ਰਹੇ ਨਸ਼ਾ ਖਤਮ ਕਰ ਦਾਂਗੇ। ਜਦੋਂ ਇਹ ਸਖਤਾਈ ਕਰਦੇ ਨੇ ਉਦੋਂ ਨਸ਼ਾ ਮਹਿੰਗਾ ਹੋ ਜਾਂਦਾ ਜੀ। ਪਹਿਲਾਂ ਭੁੱਕੀ ਸੀ 1500 ਰੁਪਏ ਕਿਲੋ ਮਿਲਦੀ ਸੀ, ਅੱਜ 4500 ਰੁਪਏ ਕਿਲੋ ਹੋ ਗਈ ਜੀ। ਸਿਰਫ ਮਹਿੰਗਾ ਹੋ ਸਕਦਾ ਸਖਤਾਈ ਦੇ ਟਾਈਮ। ਹੁਣ ਪਰਿਵਾਰ ਦਾ ਜਿਹੜਾ ਚਲਾ ਗਿਆ ਜੀ, 3 ਭੈਣਾਂ ਰਹਿ ਗਈਆਂ, ਇਹਨਾਂ ਵਾਸਤੇ ਕੋਈ ਸਰਕਾਰ ਨੂੰ ਕੀ ਉਪਰਾਲਾ ਕਰਨਾ ਜੀ? ਮੈਂ ਤਾਂ ਸਰਕਾਰ ਅੱਗੇ ਬੇਨਤੀ ਕਰਦਾ ਵੀ 3 ਭੈਣਾਂ, 2 ਭੈਣਾਂ ਅਜੇ ਕੁਆਰੀਆਂ ਨੇ, 1 ਗੁੱਡੀ ਵਿਆਹ ਰੱਖੀ ਹੈ, ਜਿਹੜਾ ਬਾਪ ਹੈ ਚਲੋ ਇਹ ਵੀ ਕਹਿੰਦੇ ਨੇ ਕੀ ਜੀ ਉਹ ਥੋੜ੍ਹਾ ਸ਼ਰਾਬ ਪੀਣ ਦਾ ਆਦੀ ਹੈ, ਮਾਂ ਵਿਚਾਰੀ ਇਕੱਲੀ ਕੀ ਕਰੇ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਵੀ ਇਹਨਾਂ ਦਾ ਸਹਾਰਾ ਕੋਈ ਨਹੀਂ ਰਹਿ ਗਿਆ, ਕਿਰਪਾ ਕਰਕੇ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਘੱਟੋ ਘੱਟ ਇਹ ਆਪਦੀ ਜਿਹੜੀ ਬੁਢਾਪੇ ਦੇ ਟਾਈਮ ਕੋਈ ਅੱਛੀ ਜ਼ਿੰਦਗੀ ਤਰੀਕੇ ਨਾਲ ਜੀ ਸਕਣ। ਇੱਕ ਮੰਗ ਇਹ ਵੀ ਚੱਲੀ ਸੀ ਵੀ ਇੱਥੇ ਚੌਂਕੀ ਬਣਾਈ ਜਾਵੇ। ਚੌਂਕੀ ਤਾਂ ਜੀ ਹੁਣ ਵੀ ਸਾਨੂੰ ਨੇੜੇ ਆ ਜੀ, ਚੌਂਕੀ ਤਾਂ ਹੁਣ ਵੀ ਨੇੜੇ ਆ। ਜਦੋਂ ਪੁਲਿਸ ਨੂੰ ਅੱਜ ਤੋਂ 20 ਦਿਨ ਪਹਿਲਾਂ ਪੰਚਾਇਤ ਘਰ 'ਚ ਪੁਲਿਸ ਬੈਠੀ ਹੈ,
ਤੇ ਪੰਚਾਇਤ ਘਰ ਤੋਂ ਬਾਹਰ ਚਿੱਟਾ ਵਿਕਣ ਲੱਗ ਰਿਹਾ। ਮੈਨੂੰ ਸੁਖਪਾਲ ਨੇ ਕਿਹਾ ਬਾਹਰ ਚਿੱਟਾ ਵਿਕ ਰਿਹਾ, ਮੈਂ ਪੁਲਿਸ ਨੂੰ ਅੰਦਰ ਕਿਹਾ ਮਾ ਜੀ ਬਾਹਰ ਚਿੱਟਾ ਵਿਕ ਰਿਹਾ, ਆ ਜਾਓ ਫੜੀਏ। ਕਹਿੰਦਾ ਅੱਜ ਤਾਂ ਟਾਈਮ ਨਹੀਂ, ਸਰਕਾਰਾਂ ਨਹੀਂ ਰੋਕ ਸਕਦੀਆਂ ਇਹਨੂੰ, ਜਦੋਂ ਰੋਕਣਗੇ ਪਿੰਡ ਦੇ ਲੋਕ ਰੋਕਣਗੇ। ਅੱਜ ਹਾਦਸਾ ਵਾਪਰਿਆ, ਪਿਆਰਾ ਰਾਮ ਬਲਾਕ ਸਮਿਤੀ ਮੈਂਬਰ ਪਾਤਰਾ ਤਕਰੀਬਨ ਇਹਦੀ 47-48 ਸਾਲ ਦੀ ਉਮਰ ਹੋ ਰਹੀ ਹੈ, ਸਾਰਾ ਪਤਾ ਅੰਦਰ ਬਾਹਰ। ਅਤੇ ਮੈਂ ਤਾਂ ਅਜੇ 4 ਸਾਲ ਹੋਏ ਨੇ ਸਰਪੰਚ ਬਣੇ ਨੂੰ, ਆਹ 2 ਸਾਲ 'ਚ ਤਾਂ ਗਲਾੜ 'ਚ ਪੂਰਾ ਗੰਦ ਦੇਖ ਰਿਹਾ ਚਿੱਟੇ ਦਾ। ਬਾਅਦ 'ਚ ਗੱਲ ਆ ਕੇ ਖੜ੍ਹ ਜਾਂਦੀ ਹੈ ਪੰਚਾਇਤਾਂ 'ਤੇ ਵੀ ਪੰਚਾਇਤ ਕੁਛ ਕਰਦੀ ਨਹੀਂ, ਇਹ ਤਾਂ ਜੀ ਚੱਲ ਪਿਆ। ਉਹ ਜਿਹੜੇ ਮੁੰਡੇ ਵੇਚਦੇ ਨੇ ਉਹ ਲੱਭਦੇ ਨੇ ਵੀ ਫਲਾਣੇ ਘਰ ਨੂੰ ਪੱਟੋ, ਇੱਕ ਵਾਰ 2 ਵਾਰ ਫਰੀ 'ਚ ਪਿਆਓ, ਉਸ ਤੋਂ ਬਾਅਦ ਆਪ ਹੀ ਘਰੋਂ ਚੋਰੀ ਕਰੇ, ਡਾਕੇ ਮਰੇ, ਜੋ ਮਰਜ਼ੀ ਕਰੇ, ਲੈ ਕੇ ਆਊਗਾ। ਅਪੀਲ ਕੀ ਕਰਦੇ ਪਿੰਡ ਦੇ ਲੋਕਾਂ ਨੂੰ, ਕੀ ਅਪੀਲ ਕਰਦੇ? ਮੈਂ ਤਾਂ ਨੌਜਵਾਨ ਮੁੰਡੇ ਆ ਖੜ੍ਹੇ ਨੇ, ਸਾਰਿਆਂ ਨੂੰ ਬੇਨਤੀ ਕਰਦਾ ਸਾਡਾ ਸਾਥ ਦਿਓ ਵੀ ਪੰਚਾਇਤ ਦਾ ਸਾਥ ਦਿਓ, ਪ੍ਰਸ਼ਾਸਨ ਦਾ ਸਾਥ ਦਿਓ। ਆਪ ਜਿਨ੍ਹਾਂ ਨੇ, ਜਿਹੜੇ ਮਾਂ ਬਾਪ ਨੇ ਤੁਹਾਨੂੰ 14 ਸਾਲ ਦਾ, 15 ਸਾਲ ਦਾ, 18 ਸਾਲ ਦਾ, 20 ਸਾਲ ਦਾ, 22 ਸਾਲ ਦਾ ਕਰਿਆ, ਉਹਨਾਂ ਦੀ ਇੱਜ਼ਤ ਰੱਖੋ। ਇਹ ਜਿਹੜੀ ਦਲਦਲ ਹੈ ਨਸ਼ੇ ਦੀ, ਇਸ ਤੋਂ ਬਚੋ। ਪਿਆਰਾ ਸਿੰਘ ਗਲਾੜ, ਮੈਂਬਰ ਪੰਚਾਇਤ ਸਮਿਤੀ ਪਾਤਰਾ। ਹਾਂਜੀ, ਇਹ ਜਿਹੜਾ ਮੁੰਡਾ ਗੁਲਾਬ ਸਿੰਘ ਦੀ ਡੈਥ ਹੋਈ ਹੈ, ਇਹ ਮੇਰਾ ਭਤੀਜਾ ਸੀ। ਕਾਫੀ ਚਿਰਾਂ ਤੋਂ ਪਤਾ ਲੱਗਿਆ ਵੀ ਇਹ ਚਿੱਟਾ ਇਹਦਾ ਸੇਵਨ ਕਰਦਾ। ਇਹਦੀਆਂ 3 ਭੈਣਾਂ ਸੀ, ਇਹ ਇਕੱਲਾ ਇਕੱਲਾ ਮੁੰਡਾ ਸੀ। ਰੋਕਿਆ, ਸਾਰਿਆਂ ਨੇ ਰੋਕਿਆ, ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਇਹ ਜਿਹੜਾ ਨਸ਼ਾ ਬੰਦੇ ਨੂੰ ਜਿੱਦੀ ਬਣਾ ਦਿੰਦਾ, ਤੇ ਇਸ ਕਰਕੇ ਇਹਦਾ ਕੰਟਰੋਲ ਹੀ ਨਹੀਂ ਹੋਇਆ। ਕਾਹਦਾ ਨਸ਼ਾ ਸੀ ਜਿਹੜਾ ਜ਼ਿਆਦਾ ਸੇਵਨ ਹੁੰਦਾ ਸੀ ਇੱਥੇ? ਚਿੱਟੇ ਦਾ, ਸਮੈਕ ਦਾ ਜੀ, ਇਹਦਾ ਸੇਵਨ ਕਰਦਾ ਸੀ। ਆਉਂਦਾ ਕਿੱਥੋਂ ਹੈ ਇਹ? ਪਿੰਡ 'ਚ ਆਉਂਦਾ ਜੇ ਕੋਈ ਬਾਹਰੋਂ ਲੈ ਕੇ ਆਉਂਦਾ, ਕਿੱਥੋਂ ਲੈ ਕੇ ਆਉਂਦਾ ਸੀ? ਗੱਲ ਇਸ ਤਰ੍ਹਾਂ, ਸਾਡੇ ਹਰਿਆਣਾ ਨਾਲ ਜਿਵੇਂ ਨਰਵਾਣਾ ਲਾ ਲਓ, ਖਰਕਾ ਲਾ ਲਓ, ਜਾਂ ਰਿਓਰ ਲਾ ਲਿਓ, ਇੱਥੋਂ ਇਹ ਲੋਕ ਲਿਆ ਲਿਆ ਕੇ, ਜਿਹੜੇ ਇੱਥੋਂ ਦੇ ਸਮਗਲਰ ਨੇ ਉਹ ਲਿਆ ਕੇ ਇੱਥੇ ਭੋਲੇ ਭਾਲੇ ਲੋਕਾਂ ਨੂੰ, ਗਰੀਬ ਲੋਕਾਂ ਨੂੰ ਨਾਲ ਲਾ ਕੇ ਇਹਨਾਂ ਨੂੰ ਫਿਰ ਇੱਕ ਦੋ ਵਾਰੀ ਪਹਿਲਾਂ ਫਰੀ ਪਿਆ ਦਿੰਦੇ ਨੇ, ਮੁੜ ਕੇ ਆਪਣੇ ਪੈਸਿਆਂ ਦੀ ਮਜਬੂਰੀ ਨਾਲ ਲੈਣੀ ਪੈਂਦੀ ਹੈ। ਮੈਂ ਤਾਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਦੇ 'ਤੇ ਕੰਟਰੋਲ ਹੋਣਾ ਚਾਹੀਦਾ, ਨਾ ਕਿ ਜਿਹੜੇ ਇਹ ਵੱਸਦਾ ਹੋਇਆ ਘਰ ਉੱਜੜ ਗਿਆ, ਜਿਹੜਾ ਕੁੜੀਆਂ ਦਾ ਜਿਹੜਾ ਆਸਰਾ ਸੀ ਆਪਦੇ ਭਾਈ 'ਤੇ, ਇਹਨੂੰ ਇਹ ਸੀ ਵੀ ਸਾਡਾ ਭਾਈ ਕੱਲ੍ਹ ਕੁਛ ਬਣੂਗਾ, ਪਰ ਗੱਲ ਇਹ ਹੈ ਵੀ ਇਹਨਾਂ ਕੁੜੀਆਂ ਦਾ ਕੋਈ ਆਸਰਾ ਨਹੀਂ। ਮੈਂ ਤਾਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਸ 'ਤੇ ਨੱਥ ਪਾਈ ਜਾਵੇ, ਤਾਂ ਕਿ ਜਿਹੜੇ ਭੋਲੇ ਭਾਲੇ ਗਰੀਬ ਲੋਕ ਨੇ ਇਹ ਹੱਤਿਆ ਤੋਂ ਬਚਣ। ਸਰਪੰਚ ਸਾਹਿਬ ਨੇ ਇੱਕ ਉਪਰਾਲਾ ਕੀਤਾ ਪਿੰਡ ਦੇ ਵਿੱਚ, ਸੁਖਪਾਲ ਸਿੰਘ ਨਾਲ। ਪਿੰਡ ਕੀ, ਕਿਹੜਾ ਪਿੰਡ ਹੈਗਾ? ਗਲਾੜ ਪਿੰਡ। ਕੀ ਹੋਇਆ ਕੱਲ੍ਹ ਤੁਹਾਡੇ ਇੱਥੇ ਪਿੰਡ ਦੇ ਵਿੱਚ ਵਾਪਰੀ ਘਟਨਾ? ਇੱਕ ਕੱਲ੍ਹ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਜੀ। ਮਾਪਿਆਂ ਦਾ ਇਕਲੌਤਾ ਪੁੱਤਰ, ਲਗਭਗ 22 ਸਾਲ ਉਮਰ ਹੈ ਜੀ, ਚੜ੍ਹਦੀ ਵਿਰਸੇ ਨਾਂ ਉਹਦਾ, ਗੁਲਾਬ ਸਿੰਘ ਨਾਮੀ ਨੌਜਵਾਨ ਸੀਗਾ ਜੀ। ਨਸ਼ੇ ਦੀ ਲੱਤ ਚਿੱਟੇ ਦੀ ਲੱਗੀ ਸੀਗੀ, ਮਾਪਿਆਂ ਤੋਂ ਪੈਸੇ ਮੰਗੇ, ਮਾਪਿਆਂ ਕੋਲੋਂ ਨਹੀਂ ਦਿੱਤੇ ਗਏ, ਗਰੀਬ ਪਰਿਵਾਰ ਆ ਜੀ। ਗੁੱਸੇ ਵਿੱਚ ਆ ਕੇ, ਜਾਂ ਕਹਿ ਲਓ ਕਿ ਨਸ਼ੇ ਦੀ ਜਿਹੜੀ ਉਹਨੂੰ ਚਿਣਗ ਲੱਗੀ ਸੀਗੀ, ਉਹਦੀ ਵਜ੍ਹਾ ਤੋਂ ਉਹਨੇ ਅੰਦਰ ਵੜ ਕੇ ਛੱਤ ਨਾਲ ਪਰਨਾ ਪਾ ਕੇ ਅਤੇ ਫਾਹ ਲੈ ਕੇ ਆਪਣੀ ਜਾਨ ਦੇ ਦਿੱਤੀ। ਇਹ ਲੱਗਦਾ ਕੌਣ ਜ਼ਿੰਮੇਵਾਰ, ਕਿਹਨੂੰ ਮੰਨਦੇ ਆਪਾਂ ਜਿਹੜੀ? ਮੈਂ ਸਿੱਧਾ ਸਿੱਧਾ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਮੰਨਦਾ ਜੀ, ਅਤੇ ਉਸ ਤੋਂ ਬਾਅਦ ਆਪਣੇ ਪਿੰਡ ਦੇ ਜਿਹੜੇ ਸਾਡੇ ਪਿੰਡ ਗਲਾੜ ਦੇ ਲੋਕ ਨੇ, ਜਿਹੜੇ ਅਸੀਂ ਸਾਡੀ ਗ੍ਰਾਮ ਪੰਚਾਇਤ ਗਲਾੜ ਅਤੇ ਸਰਪੰਚ ਸਰਦਾਰ ਬੂਟਾ ਸਿੰਘ ਨੇ ਵੀ ਸਮੇਂ ਸਮੇਂ 'ਤੇ ਬੇਨਤੀਆਂ ਕੀਤੀਆਂ ਨੇ ਪਿੰਡ ਨੂੰ ਵੀ, ਪਰ ਲੋਕਾਂ ਨੇ ਸਾਥ ਨਹੀਂ ਦਿੱਤਾ ਪੰਚਾਇਤ ਦਾ ਅਤੇ ਸਾਡਾ ਜੀ। ਪੰਡਿਤ ਐਮ ਕੇ ਸ਼ਰਮਾ, ਫੀਸ ਨਹੀਂ ਇਨਾਮ ਲਵਾਂਗਾ, ਧੋਖਾ ਨਹੀਂ ਕੰਮ ਕਰਾਂਗਾ, ਮਾਤਾ ਰਾਣੀ ਨੇ ਚਾਹਿਆ ਤਾਂ ਖੂਨ ਦੇ ਹੰਝੂ ਨਹੀਂ ਆਉਣ ਦੇਵਾਂਗਾ। ਪੰਡਿਤ ਮੌਲਵੀ ਤੋਂ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਜ਼ਰੂਰ ਅਜ਼ਮਾਓ। ਪੰਡਿਤ ਐਮ ਕੇ ਸ਼ਰਮਾ, ਪ੍ਰੇਮੀ ਪ੍ਰੇਮਿਕਾ ਨੂੰ ਮਿਲਾਉਣਾ, ਸੋਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ 'ਚ ਰੁਕਾਵਟ, ਮਾਤਾ ਪਿਤਾ ਨੂੰ ਮਨਾਉਣਾ, ਇੱਕ ਵਾਰ ਮਿਲਾਓ ਫੋਨ ਤੇ, ਜ਼ਰੂਰ ਅਜ਼ਮਾਓ ਆਪਣੀ ਕਿਸਮਤ। ਕਰੋ ਸੰਪਰਕ 97793995956।